ਸਤਿਗੁਰ ਸਾਰਿਆਂ ਨੂੰ ਤੁਹਾਡਾ ਜੈਮ ਜੀ ਵਲੌਗ ਚ ਵੈਲਕਮ ਹੈ ਤੇ ਅੱਜ ਮੈਂ ਕਰੂੰਗੀ ਇੱਕ ਅਨਬਾਕਸਿੰਗ। ਸੋ ਅਸੀਂ ਮੇਰੇ ਪੇਰੈਂਟਸ ਰੂਮ ਵਾਸਤੇ ਇੱਕ ਪ੍ਰੋਜੈਕਟਰ ਮੰਗਾਇਆ ਆ ਤੇ ਅਸੀਂ ਐਮਾਜ਼ਾਨ ਤੋਂ ਮੰਗਾਇਆ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਅਸੀਂ ਉਹਨੂੰ ਖੋਲੂਗੇ ਤੇ ਮੈਂ ਤੁਹਾਨੂੰ ਦਿਖਾਉਂਗੀ ਕਿ ਵਿੱਚ ਕੀ ਆ। ਜੇ ਅਸੀਂ ਖੁਦ ਫਿਗਰ ਆਊਟ ਕਰ ਰਹੇ ਤਾਂ ਦਿਖਾਉਂਗੇ ਕਿ ਯੂਜ਼ ਵੀ ਕਿੱਦਾਂ ਕਰਨਾ ਤੇ ਸਾਨੂੰ ਵਧੀਆ ਲੱਗਿਆ ਕਿ ਨਹੀਂ। ਮੈਂ ਸੋਰੀ ਮੰਗਦੀ ਹਾਂ ਕਿਉਂਕਿ ਮੈਂ ਸਾਰਾ ਸਕ੍ਰਿਬਲ ਕੀਤਾ ਆ, ਬਾਰਕੋਡ ਵਗੈਰਾ। ਮੈਂ ਚਾਹੁੰਦੀ ਸਾਡੀ ਕੋਈ ਇਨਫੋਰਮੇਸ਼ਨ ਸਪਰੈਡ ਹੋਵੇ, ਮੈਂ ਲਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਐਨੀਵੇ ਚਲੋ ਖੋਲਦੇ ਹਾਂ। ਤੇ ਯੈਸ, ਸੋ ਜੇ ਤਾਂ ਮੈਨੂੰ ਇਹ ਲਿੰਕ ਲੱਭਿਆ, ਜੇ ਸਾਨੂੰ ਵਧੀਆ ਲੱਗਿਆ ਤਾਂ ਮੈਂ ਇਹਦਾ ਲਿੰਕ ਅਟੈਚ ਕਰ ਦੂੰਗੀ ਡਿਸਕ੍ਰਿਪਸ਼ਨ 'ਚ। ਐਮਾਜ਼ਾਨ ਤੋਂ ਲਿਆ ਸੀਗਾ। ਸੈਂਟਾ ਕਲੋਜ਼ ਵਾਲੀ ਫੀਲਿੰਗ ਆ ਰਹੀ ਹੈ। ਪ੍ਰੋਜੈਕਟਰ ਇਹ ਹੈਗਾ ਬ੍ਰੈਂਡ ਈ ਟੋ, ਮੈਨੂੰ ਪ੍ਰੋਨਾਂਸ ਨਹੀਂ ਕਰਨਾ ਆਉਂਦਾ, ETOE, ਤੁਸੀਂ ਇੱਥੇ ਦੇਖ ਸਕਦੇ ਹੋ। ਤਾਂ ਇਹ ਹੈਗਾ E2 ਪ੍ਰੋ ਪ੍ਰੋਜੈਕਟਰ, ਆਮ ਪ੍ਰੀਟੀ ਸ਼ੋਰ। ਇਹਦੇ ਵਰਗੇ ਹੈਗੇ D2 ਵੀ ਹੈਗਾ, ਤਾਂ ਕਾਫੀ ਮਾਡਲ ਹੈਗੇ ਆ, ਪਰ ਅਸੀਂ ਆਹ ਚੂਜ਼ ਕੀਤਾ ਆ, ਇਹ ਲੇਟੈਸਟ ਹੈ ਆਮ ਪ੍ਰੀਟੀ ਸ਼ੋਰ। ਅਤੇ ਇਹਦੇ ਵਿੱਚ ਹੈਗਾ ਯੂਟਿਊਬ, ਨੈਟਫਲਿਕਸ, ਪ੍ਰਾਈਮ ਵੀਡੀਓ ਅਤੇ ਹੱਕ, ਪਤਾ ਨਹੀਂ ਕੀ ਆ, ਪਰ ਸਾਨੂੰ ਜਿਹੜੇ ਮੇਨ ਚਾਹੀਦੇ ਆ ਹੈਗੇ ਆ। ਤਾਂ ਕਿ ਸਕਰੀਨ ਮਿਰਰਿੰਗ ਦਾ ਕੋਈ ਪੰਗਾ ਨਹੀਂ ਹੈਗਾ, ਤੁਸੀਂ ਸਿਰਫ ਆਪਣਾ ਅਕਾਊਂਟ ਲੌਗਇਨ ਕਰਕੇ ਅਤੇ ਤੁਸੀਂ ਦੇਖ ਸਕਦੇ ਹੋ। ਸੋ ਪੈਕੇਜਿੰਗ ਜੇ ਮੈਂ ਦੇਖਾਂ ਤਾਂ ਕਾਫੀ ਹਾਈ ਕੁਆਲਿਟੀ ਪੈਕੇਜਿੰਗ ਹੈ ਅਤੇ ਵਧੀਆ ਬ੍ਰਾਂਡ ਲੱਗਦਾ ਪਿਆ। ਐਂਡ ਸਾਈਡਾਂ 'ਤੇ ਲਿਖਿਆ ਆਇਆ A1 ATP ਪੋਰਟੇਬਲ ਪ੍ਰੋਜੈਕਟਰ ਹੈ। ਇਹਦੇ ਡੂਅਲ 8 ਵਾਟ ਦੇ ਸਪੀਕਰ ਨੇ, ਡਿਜੀਟਲ ਕੀਸਟੋਨ, ਫੁੱਲੀ ਸੀਲਡ ਆਪਟੀਕਲ ਇੰਜਨ, LED ਲਾਈਟ ਸੋਰਸ ਹੈਗੀ 50,000 H, ਜੋ ਵੀ ਇਹਦਾ ਮਤਲਬ ਹੈ ਜੋ ਮੈਨੂੰ ਨਹੀਂ ਪਤਾ। ਇੱਥੇ ਕੁਛ ਨਹੀਂ ਹੈਗਾ ਖਾਸ, ਐਕਸਪਲੋਰ ਇਨਫਿਨਾ ਇੰਟਰਟੇਨਮੈਂਟ, ਅਤੇ ਇਹ ਤੁਸੀਂ ਦੇਖ ਚੁੱਕੇ ਹੋ। ਅਤੇ ਹੁਣ ਇਹਨੂੰ ਖੋਲ੍ਹਦੇ, ਕਾਫੀ ਭਾਰਾ ਲੱਗਦਾ ਹੈ ਮੈਨੂੰ, ਆਈ ਥਿੰਕ 2 ਕਿਲੋ ਦਾ ਦੱਸ ਪਏ ਸੀ। ਸੋ ਇਹਨੂੰ ਖੋਲ੍ਹਦੇ, ਅਨਬੋਕਸਿੰਗ ਕਰੀਏ। ਸੋ ਡੱਬਾ ਖੋਲ੍ਹਦੇ ਆ, ਸਾਰੀ ਸਾਨੂੰ ਦੇਖਦਾ ਇੱਕ ਕੁਇਕ ਸਟਾਰਟ ਦਾ ਗਾਈਡ, ਇੰਸਟਰਕਸ਼ਨਸ ਹੋਣੇ ਆ, ਇਹ ਬਾਅਦ ਚੋਂ ਡੀਲ ਕਰੂੰਗੇ। ਪ੍ਰੋਟੈਕਟਿਵ ਸਮਾਨ, ਕਿੰਨਾ ਭਾਰਾ ਹੈ ਕਿ ਅੱਛਾ। ਐਂਡਰੋਇਡ TV, ਇਹ ਛੋਟੀ ਜੀ ਲਾਈਕ ਕੀ ਕਹਿ ਸਕਦੇ ਆ ਡੱਬੀ ਆ, ਜਿਸ 'ਚ ਸਾਰੇ ਐਪ ਵਗੈਰਾ ਨੇ ਜਿਹੜੇ ਆ ਵਾਲੇ। ਹੋਰ ਇਸ 'ਚ ਹੁਣ ਹੈਗਾ ਪ੍ਰੋਜੈਕਟਰ, ਮੈਂ ਥੋੜ੍ਹਾ ਧਿਆਨ ਨਾਲ ਕਰਨਾ ਪੈਣਾ। ਅਤੇ ਬਾਕੀ ਖਾਲੀ ਆ, ਪੈਕੇਜਿੰਗ ਬਹੁਤ ਵਧੀਆ ਕੀਤੀ ਹੋਈ ਆ, ਲਾਈਕ ਬਹੁਤ ਵਧੀਆ ਕੁਆਲਿਟੀ ਆ ਜੀ। ਆਹ ਦੇਖੋ, ਸੋ ਆਹ ਹੈਗਾ E2 ਪ੍ਰੋ ਪ੍ਰੋਜੈਕਟਰ, ਅਤੇ ਬਹੁਤ ਸੋਹਣਾ ਆ। ਸੋ ਇਹਦੇ ਫਰੰਟ ਵਿੱਚ ਜੇ ਅਸੀਂ ਦੇਖੀਏ, ਮੈਂ ਖੁਦ ਵੀ ਦੇਖ ਲਵਾਂ, ਜਿਹੜਾ ਹੁੰਦਾ ਆ ਜਿਸ ਜਿਹੜਾ ਲੈਂਸ ਹੁੰਦਾ ਜਿੱਥੋਂ ਪ੍ਰੋਜੈਕਟ ਹੁੰਦਾ ਆ, ਅਤੇ ਆਹ ਮਸੂਮਿੰਗ ਕੋਈ ਹਵਾ ਦਾ ਵੈਂਟ ਜਾਂ ਸਪੀਕਰ ਸਪੂਕਰ ਹੋਣਾ ਇਹਨਾਂ ਨੂੰ। ਸਾਈਡਾਂ 'ਤੇ ਵੀ ਉਹ ਮਟੀਰੀਅਲ ਹੁੰਦਾ ਜਿਹੜਾ ਸਪੀਕਰਾਂ ਵਾਸਤੇ ਹੁੰਦਾ ਆ। ਸੋ ਮੈਂ ਅਸੂਮ ਕਰਦੀ ਪਈ ਕਿ ਮੇ ਵੀ ਆਹ ਸਾਈਡਾਂ ਤੋਂ ਸਪੀਕਰ ਨੇ। ਉੱਪਰ ਇੱਕ ਬਟਨ ਹੈ, ਇਹ ਔਨ ਐਂਡ ਆਫ ਹੋ ਸਕਦਾ ਆ, ਪਤਾ ਨਹੀਂ। ਐਂਡ ਬੈਕ ਸਾਈਡ 'ਤੇ USB ਪਲੱਗ ਵਗੈਰਾ ਨੇ, HDMI, ਹੋਰ ਕੀ ਆ ਇੱਥੇ ਲਿਖਿਆ ਹੋਇਆ, ਇੱਥੇ ਹੈਗਾ DC, USB, HDMI ਅਤੇ ਹੈੱਡਫੋਨ ਜੈਕ ਵੀ ਹੈਗਾ ਆ। ਇੱਥੇ ਹੈੱਡਫੋਨ ਲਗਾ ਕੇ ਤੁਸੀਂ ਹੈੱਡਫੋਨ ਨਾਲ ਵੀ ਸੁਣ ਸਕਦੇ ਹੋ। ਸੋ ਯਾ, ਆਹ ਪ੍ਰੋਜੈਕਟਰ ਹੈ, ਲੁੱਕ ਨਾਈਸ ਹੈ, ਸਲੀਕ ਅਤੇ ਮਾਡਰਨ ਹੈ। ਅਤੇ ਹੁਣ ਆਹ ਖੋਲ੍ਹਦੇ ਹਾਂ ਜਿਹੜਾ ਐਂਡਰੋਇਡ TV, ਮੈਂ ਇੱਥੇ ਰੱਖਦਾ ਨਹੀਂ, ਕਾਫੀ ਲਾਈਕ ਇਹਦਾ ਭਾਰ ਵਧੀਆ ਲਾਈਕ ਭਾਰ ਹੈਗਾ ਆ। ਸੋ 2 ਕਿਲੋ ਦਾ ਭਾਰ ਹੈ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਪਰ ਨਾਈਸ ਐਂਡ ਹੈਵੀ ਫੀਲ ਹੁੰਦਾ, ਵਧੀਆ ਕੁਆਲਿਟੀ ਫੀਲ ਹੁੰਦੀ ਹੈ। ਇਹ ਹੈਗਾ ਐਂਡਰੋਇਡ TV। ਇੱਕ ਹੋਰ ਯੂਜ਼ਰ ਮੈਨੂਅਲ ਹੈ, ਇੱਦਾਂ ਦਾ ਪ੍ਰੋਜੈਕਟ ਲਿਖਦਾ ਆ, ਤਾਂ ਮੈਨੂੰ ਕੁਝ ਜ਼ਿਆਦਾ ਦਿਖਿਆ ਹੋਊਗਾ। ਸੋ ਕੇਬਲ ਹੈ ਇੱਕ, ਮੈਨੂੰ ਇਹਦਾ ਨਾਮ ਨਹੀਂ ਪਤਾ, ਰਿਮੋਟ ਹੈ, ਰਿਮੋਟ 'ਤੇ ਨੈਟਫਲਿਕਸ ਵਗੈਰਾ ਦੇ ਬਟਨ ਹੈਗੇ ਆ, ਅਤੇ ਇਹਦਾ ਨੋਰਮਲ ਰਿਮੋਟ ਹੁੰਦਾ ਆ। ਅਤੇ ਓਲਸੋ ਇੱਕ ਹੋਰ ਤਾਰ ਜੀ ਆ,
ਰੱਬ ਜਾਣੇ ਕਿ ਮੈਨੂੰ ਦਾਦੀ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ ਪਰ ਇਹ ਹੈਗਾ ਆ ਸੋ ਹੁਣੀ ਮੈਨੂੰ ਮੇਰੇ ਫਾਦਰ ਸਾਹਿਬ ਕੋ ਐਕਸਪਲੇਨੇਸ਼ਨ ਮਿਲਿਆ ਆ ਆਹ ਹੈਗਾ ਬੇਸਿਕਲੀ ਜਿੱਦਾਂ ਇਹਨੂੰ ਪਾਵਰ ਮਿਲਣੀ ਆ ਸੋ ਇਹ ਤੁਸੀਂ ਪਲੱਗ ਇਨ ਕਰਨਾ ਵੋਲ 'ਚ ਅਤੇ ਜਿਹੜਾ ਆਰ 8 ਵਾਲੀ ਸ਼ੇਪ ਹੈ ਇਹਦੇ ਵਿੱਚ ਲੱਗਣੀ ਆ ਅਤੇ ਇਹਦੀ ਜਿਹੜੀ ਆਹ ਵਾਲੀ ਪਿੰਨ ਹੈ ਲੱਗਣੀ ਹੈ ਡੀ ਸੀ ਵਿੱਚ ਇੱਦਾਂ ਸੋ ਹੁਣ ਇਹਨੂੰ ਅਸੀਂ ਸੈਟਅਪ ਕਰਕੇ ਦੇਖਦੇ ਹਾਂ ਅਸੀਂ ਇੰਸਟਰਕਸ਼ਨ ਸਾਰੇ ਦੇਖਦੇ ਹਾਂ ਅਤੇ ਫਿਰ ਅਸੀਂ ਤੁਹਾਨੂੰ ਮਾੜੇ ਨਾਲ ਦਿਖਾਉਂਦੇ ਹਾਂ ਸਾਨੂੰ ਵੀ ਘੰਟਾ ਲੱਗਣਾ ਹੁਣ ਇਹਨੂੰ ਫਿਗਰ ਆਊਟ ਕਰਨ ਦੀ ਆ ਸੋ ਤੁਹਾਨੂੰ ਬਾਅਦ 'ਚ ਮਿਲਦੀ ਹਾਂ ਬਾਏ ਸੋ ਗਾਈਜ਼ ਅਸੀਂ ਇਹਨੂੰ ਔਨ ਕੀਤਾ ਆ ਅਤੇ ਸਾਨੂੰ ਥੋੜ੍ਹਾ ਇਹਨਾਂ ਸਿਰ ਖਪਾਈ ਕਰਕੇ ਅਸੀਂ ਫੋਕਸ ਕਰਨਾ ਕਿਉਂਕਿ ਸਾਡੇ ਕੋਲ ਫੋਕਸ ਨਹੀਂ ਹੋ ਰਿਹਾ ਸੀਗਾ ਅਤੇ ਇਹਦੇ ਆਊਟ ਆਫ ਫੋਕਸ ਦਾ ਬਟਨ ਹੈ ਸਾਨੂੰ ਯੂਜ਼ ਨਹੀਂ ਕਰਨਾ ਆ ਰਿਹਾ ਸੀਗਾ ਅਤੇ ਅਸੀਂ ਹੁਣ ਇਹ ਰਿਮੋਟ ਕਨੈਕਟ ਕਰ ਗਏ ਹਟੇ ਹਾਂ ਕਿਉਂਕਿ ਫੋਕਸ ਹੋ ਗਿਆ ਆ ਅਤੇ ਮੈਂ ਹੋਕਰ ਤੁਸੀਂ ਦੇਖ ਸਕਦੇ ਹੋ ਤਾਂ ਅਸੀਂ ਤੁਹਾਨੂੰ ਬਣਨ ਦਿਖਾ ਦਿੰਦੇ ਹਾਂ ਸੋ ਹੁਣ ਅਸੀਂ ਆਪਣਾ ਕਰਨ ਲੱਗੇ ਹਾਂ ਆਪਣਾ ਫੋਨ ਕਨੈਕਟ ਕਰਨ ਲੱਗੇ ਇਹਦੇ ਨਾਲ ਸੋ ਅਸੀਂ ਇੱਦਾਂ ਕਰ ਲਈਏ ਅਤੇ ਫਿਰ ਜਦੋਂ ਕਿਤੇ ਅਸੀਂ ਪਹੁੰਚੇ ਤੁਹਾਨੂੰ ਮੈਂ ਤੁਹਾਡੇ ਨਾਲ ਗੱਲ ਕਰ ਲੂੰਗੀ ਸੋ ਗਾਇਜ਼ ਅਸੀਂ ਆਪਣੀ ਵੀਡੀਓ ਲਗਾਈ ਹੋਈ ਆ ਅਸੀਂ ਆਪਣੇ ਆਪ ਦੀ ਪ੍ਰਮੋਸ਼ਨ ਕਰਦੇ ਪਏ ਆਪਣੇ ਚੈਨਲ 'ਤੇ ਪਰ ਇਹ ਤਾਂ ਕਿ ਕੋਪੀਰਾਈਟਾਂ ਸਾਨੂੰ ਪੈ ਜਾਵੇ ਪਰ ਇਹ ਸਾਡੀ ਵੀਡੀਓ ਸੀ ਜਿਹੜੀ ਅਸੀਂ ਬੋਲ ਰਹੇ ਸੀ ਐਨੀਵੇ ਸੋ ਹੁਣ ਅਸੀਂ ਸੈਟਅਪ ਕਰਕੇ ਹਟੇ ਹਾਂ ਪ੍ਰੋਜੈਕਟਰ ਨੂੰ ਸਾਡੇ ਕੋਲ ਤੱਕ ਪ੍ਰੋਜੈਕਟਰ ਸਕਰੀਨ ਨਹੀਂ ਹੈਗੀ ਇਹ ਸਿਰਫ ਨਾ ਕਹਿ ਸਕਦੇ ਨੰਗੀ ਕੰਧ 'ਤੇ ਅਸੀਂ ਇਹਨੂੰ ਕਰਦੇ ਪਏ ਹਾਂ ਅਤੇ ਬਿਨਾਂ ਸਕਰੀਨ ਤੋਂ ਇਹਦੀ ਤੁਸੀਂ ਕੁਆਲਿਟੀ ਖੁਦ ਦੇ ਸਕਦੇ ਹੋ ਬਹੁਤ ਸੋਹਣੀ ਆ ਮੈਨੂੰ ਇੱਦਾਂ ਮੈਂ ਸੋਫੇ 'ਤੇ ਬੈਠੀ ਮੈਨੂੰ ਇੱਦਾਂ ਮੈਂ ਸਿਨੇਮਾ 'ਤੇ ਬੈਠੀ ਹਾਂ ਅਤੇ ਇਹਨੂੰ ਸੈੱਟ ਕਰਨ ਨੂੰ ਥੋੜ੍ਹਾ ਨਾ ਦਿਮਾਗ ਲੱਗਿਆ ਥੋੜ੍ਹਾ ਨਾ ਟਾਈਮ ਵੀ ਲੱਗਿਆ ਆ ਥੋੜ੍ਹਾ ਜਿਹਾ ਪੇਸ਼ੈਂਸ ਚਾਹੀਦਾ ਸਾਨੂੰ 2 ਘੰਟੇ ਹੋ ਗਏ ਆ ਲੱਗਿਆ ਨੂੰ ਅਤੇ ਬਾਕੀ ਵਧੀਆ ਆ ਸੋ ਗਾਇਜ਼ ਇਹਦੀ ਸਾਨੂੰ ਮੈਨੂੰ ਕੁਆਲਿਟੀ ਦੀ ਵਧੀਆ ਲੱਗੀ ਆ ਇਹਦੀ ਜੇ ਤੁਸੀਂ ਹੁਣ ਅਸੀਂ ਸਕਰੀਨ ਲੈ ਲਈ ਪ੍ਰੋਜੈਕਟਰ ਵਾਲੀ ਜਿਹੜੀ ਅਸੀਂ ਕੱਲ੍ਹ ਔਡਰ ਕਰੂੰਗੇ ਇਹਦੀ ਡਿਪੈਂਡ ਕਰਕੇ ਆਪਣੇ ਬੈਡਰੂਮ 'ਚ ਲਗਾ ਕੇ ਦੇਖੂਗੇ ਕਿੰਨੀ ਚਾਹੀਦੀ ਸਾਨੂੰ ਕਿੰਨੀ ਜਗ੍ਹਾ ਆ ਅਤੇ ਉਹਨਾਂ ਹੋਰ ਵੀ ਕੁਆਲਿਟੀ ਇੰਪਰੂਵ ਹੋਊਗੀ ਸਾਨੂੰ ਇੱਕ ਚੀਜ਼ ਜਿਹੜੀ ਸਾਨੂੰ ਇੰਨੀ ਵਧੀਆ ਨਹੀਂ ਲੱਗੀ ਹੈਗੀ ਇਹਦੀ ਸਾਊਂਡ ਸੋ ਤੁਹਾਨੂੰ ਹੁਣ ਵੀ ਸੁਣਦਾ ਪਿਆ ਮੇਰੇ ਬੈਕਗਰਾਊਂਡ 'ਤੇ ਇੱਕ ਇਹਦੀ ਪੱਖੇ ਦੀ ਆਵਾਜ਼ ਬੈਕਗਰਾਊਂਡ ਹੈ ਅਤੇ ਇੱਕ ਇਹਦੀ ਆਪਣੀ ਖੁਦ ਦੀ ਆਵਾਜ਼ ਵੀ ਨਹੀਂ ਇਹਦੀ ਇੰਨੀ ਹੈਗੀ ਇੰਨਾ ਕੁਛ ਯੂ ਨੋ ਦਾ ਬਹੁਤ ਘੱਟ ਆਵਾਜ਼ ਇਹਨਾਂ ਤੁਹਾਡੇ ਨੋਰਮਲ ਟੀ ਵੀ ਤੋਂ ਵੀ ਘੱਟ ਹੋਣੀ ਆ ਸੋ ਇਹਦੀ ਆਵਾਜ਼ ਵਿੱਚ ਥੋੜ੍ਹੀ ਨਹੀਂ ਕਮੀ ਹੈਗੀ ਆ ਪਰ ਤੁਸੀਂ ਉਹ ਸਪੀਕਰ ਲੈ ਸਕਦੇ ਹੋ ਜਾਂ ਕੁਛ ਵੀ ਲੈ ਸਕਦੇ ਹੋ ਪਰ ਕੁਆਲਿਟੀ ਵਾਈਜ਼ ਕਾਫੀ ਵਧੀਆ ਆ ਸੋ ਅੱਜ ਦੀ ਵੀਡੀਓ ਦਾ ਮੈਂ ਐਂਡ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਵੇ ਜ਼ਰੂਰ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰੀਓ ਅਤੇ ਮੈਂ ਪ੍ਰੋਜੈਕਟਰ ਦਾ ਲਿੰਕ ਹੋਪਫੁਲੀ ਮੈਂ ਲੱਭ ਕੇ ਤੁਹਾਡੇ ਪਾ ਦੂੰਗੀ ਡਿਸਕ੍ਰਿਪਸ਼ਨ 'ਚ ਐਂਡ ਥੈਂਕਸ ਫੋਰ ਵਾਚਿੰਗ ਬਾਏ